राहुल गांधी का पंजाब दौरा मैं समझता बुरी तरह फेल होया, कोई रिस्पॉन्स रैली शामिल हो गए, बाद च नाराज होके वापस घर चले गए। देखो नवजोत सिंह सिद्धू होर का अपना स्टाइल आ, अपना तरीका, जो मन की गल की है, बाहर की आ, ये तो उ दस सकते ने। ते एक गल पक्की आ कि पंजाब के अंदर कांग्रेस में लोग मूँह नहीं लाएंगे। देखो कैप्टन अमरिंदर सिंह होर का जरा रुजगार देन का ड्रामा ही कहांगा मैं, वह भी पूरी तरह फ्लॉप शो सी। नाभा विखे पहुंचे प्रेम सिंह चंदूमाजरा ने कांग्रेस से वरदिया किया है कि जो बीते दिन राहुल गांधी ने पंजाब च 3 दिन का दौरा किया वह बिल्कुल फ्लॉप शो साबित होया। चंदूमाजरा ने भी कहा कि खेती सोध बिल जदों पार्लीमेंट विच पास होना सी तां राहुल गांधी सोनिया गांधी के नाल नाल 30 पार्लीमेंट मैंबर गैर हाजिर रहे और खेती आर्डिनेंस साथ दिता तां ही यह गैर हाजिर रहे। हुण कांग्रेस की दोगली नीति लोगों के सामने आ गई है। राहुल गांधी का पंजाब दौरा मैं समझता बुरी तरह फेल होया, कोई रिस्पोंस पंजाब के लोगों ने राहुल गांधी नूं इस करके नहीं दिता कि राहुल जी ने पंजाब आने तो पहला वो सवाल जिहड़े खड़े हुए ने उन्होंने जवाब नहीं वो दे सके। पहली गल तो यह नहीं दस सके कि जदों बिल पास होया, कानून बनया, उस समय वो गैर हाजिर क्यों रहे? जिथे हाँ ना दी लड़ाई सी, जिथे एक कानून बनना सी, उस समय वो गैर हाजिर रहे। श्रीमती सोनिया गांधी जी गैर हाजिर रहे, केंद्र दे विच पार्लीमेंट दे अंदर कांग्रेस दे 30 मैंबर पार्लीमेंट गैर हाजिर रहना, इस गल का संकेत आ कि केंद्र दी लीडरशिप ये बिल नूं कानून बनाउण दे विच कोई रुकावट नहीं सी बनना चाहुंदी, क्योंकि खिलाकी तौर पर 2019 की चोण दे विच आप वादा किया होया सी मैनीफेस्टो अनुसार कि जे यही कानून जिहड़े मोदी साहब ने बनाए ने यही कांग्रेस लियाउणा चाहुंदी सी जे सत्ता चाहुंदी। सो इहदा जवाब पंजाब दे लोक मंगदे सी ते राहुल जी दे ना सके, इसे करके लोगों ने उन्हें रिस्पोंस नहीं दिता। तो मैं समझदा कि एक नैशनल लैवल का लीडर आवे तो ऐसे समय मतलब लोग उसका साथ ना देन, नाल ना तुरन, केवल गिने चुने कांग्रेसी एक्टिव वर्कर जिहड़े सी उही उहदे नाल जा सके ने। सो इस गल का संकेत आ कि कांग्रेस की दोगली नीति जिहड़ी आ उह जे लोगों नूं हाजम नहीं हो रही और कांग्रेस जी लोगों को सैटिस्फाई नहीं कर सकी इस मसले। नवजोत सिंह सिद्धू कि एक रैली शामिल हो गए, बाद च नाराज होकर वापस घर चले गए। देखो नवजोत सिंह सिद्धू होर का अपना स्टाइल आ, अपना तरीका, जो मन की गल की है, बाहर की आ, ये तो उ दस सकते ने, साडा तो वो कोई वास्ता नहीं। मास्टर मोहन लाल ने संकेत दिता कि बीजेपी दोबारा शामिल हो सकता। मैं समझता कोई नहीं है, पर जो आज माहौल पैदा हो कि किसानों का एक संघर्ष जरा अगे हो के लड़ रही ने। श्रोमणी अकाली दल ने फैसला किया कि इस संघर्ष के अपने वर्करों अपने लीडरों कि वो पूरा सहयोग देन, मिलवर्तन देन, जिथे भी मतलब कितने संघर्ष में अगे आने की लड़ आ उत्थे साथ देन। जे बीजेपी जाते हैं थोड़ा लगता भी कोई फर्क पेगा? कौन मेरा ख्याल तो पहली गल तो कहता मैं जाना नहीं है, हूँ जे तो जे ही है ना, हम ये बारे कुछ नहीं कह रहे। देखते हो किस तरह का सिद्धू का भविष्य होगा, अकॉर्डिंग किस तरह रहेगा? देखो इस गल से तो इतना कोई सवाल ही ना किया जा सकता भी उन्हों का भविष्य की होगा, तो भविष्य तो बंदे ने अपना आप तय करना। कानून बनाए ने खेती संबंधी, ये तो पंजाब सरकार तो पहले ही बनाई बैठी थी, केंद्र लीडरशिप ने वादा किया हुआ सी ये सत्ता जा जाती। सो इसलिए दोगली नीति के सताए हुए पंजाब के लोग किसी तरह भी कांग्रेस से विश्वास नहीं करते। मुख्यमंत्री स्टेजा तो अनाउंस करी जाता 1 लाख के करीब रोजगार देवे। देखो कैप्टन अमरिंदर सिंह होर का जरा रुजगार देन का ड्रामा ही कहांगा मैं, वो भी पूरी तरह फ्लॉप शो सी।
ਜਿੰਨੇ ਹੁਸ਼ਿਆਰਪੁਰ ਦੇ ਵਿੱਚ ਨੌਜਵਾਨ ਗਏ ਸਾਰੇ ਨਿਰਾਸ਼ ਹੋ ਕੇ ਗਏ ਨਾਰਾਜ਼ ਹੋ ਕੇ ਗਏ ਔਰ ਉਹੀ ਲਾਰਾ ਲੱਪਾ ਜਿਵੇਂ ਕਿਸਾਨਾਂ ਨੂੰ ਲਾਇਆ ਸੀ ਕਰਜ਼ੇ 'ਤੇ ਲਕੀਰ ਮਾਰਨ ਵਾਲਾ ਉਸੇ ਤਰ੍ਹਾਂ ਘਰ ਘਰ ਨੌਕਰੀ ਦੇਣ ਦਾ ਲਾਰਾ ਵੀ ਉਸੇ ਸਟਾਈਲ 'ਤੇ ਇੱਕ ਡਰਾਮਾ ਹੀ ਨਿਕਲਿਆ ਸੋ ਇਸ ਕਰਕੇ ਕਾਂਗਰਸ ਦੇ ਜਿਹੜੇ ਮੈਂ ਕਹਿ ਸਕਦਾ ਜਿਹੜੇ ਪੜਦੇ ਨੇ ਉਹ ਨੰਗੇ ਹੋ ਰਹੇ ਨੇ। ਬਲਵੀਰ ਸਿੰਘ ਨੂੰ ਕਰੋਨਾ ਹੋ ਗਿਆ ਰੈਲੀ ਵਿੱਚ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਇੱਕ ਪਾਸੇ ਤਾਂ ਸਰਕਾਰ ਠੱਲ ਪਾਉਂਦੋ ਫਿਰਦੀ ਸੀ, ਕਰੋਨਾ ਸਿਹਤ ਮੰਤਰੀ ਨੂੰ ਹੋ ਗਿਆ ਉੱਥੇ। ਚਲੋ ਵੈਸੇ ਤਾਂ ਹੁਣ ਕਰੋਨਾ ਤਾਂ ਕਿਸੇ ਨੂੰ ਵੀ ਹੋ ਸਕਦਾ, ਸਿਹਤ ਮੰਤਰੀ ਲਈ ਕਿਹੜੇ ਕਰੋਨਾ ਵਿਸ਼ੇਸ਼ ਹੈ ਵੀ ਨਹੀਂ ਹੋ ਸਕਦਾ। ਸੋ ਅਸੀਂ ਤਾਂ ਦੁਆ ਕਰਦੇ ਹਾਂ ਤੰਦਰੁਸਤ ਹੋਣ ਸਿਹਤ ਮੰਤਰੀ, ਤਾਂ ਹੀ ਪੰਜਾਬ ਦੇ ਲੋਕਾਂ ਦੀ ਸਿਹਤ ਤੰਦਰੁਸਤ ਕਰ ਸਕਣਗੇ। ਕਿਸਾਨਾਂ ਨੂੰ ਕੱਲ੍ਹ ਦਿੱਲੀ ਬੁਲਾਇਆ ਕੇਂਦਰ ਵੱਲੋਂ, ਉੱਥੇ ਮੀਟਿੰਗ ਹੋ ਗਈ ਕਿਸਾਨਾਂ ਨਾਲ, ਕਿਸ ਤਰ੍ਹਾਂ ਜੱਜ ਕਰ ਰਹੇ ਕਿਸਾਨ ਜਥੇਬੰਦੀਆਂ ਨੇ? ਅੱਜ ਮੀਟਿੰਗ ਰੱਖੀ ਹੋਈ ਆ ਅਤੇ ਜੇ ਉਹ ਉੱਥੇ ਜਾਣ ਤਾਂ ਚੰਗੀ ਗੱਲ ਆ, ਅਤੇ ਬਾਕੀ ਉਹਨਾਂ ਨੇ ਆਪਦੀ ਰਾਏ ਜੋ ਫੈਸਲਾ ਕਿਸਾਨ ਜਥੇਬੰਦੀਆਂ ਕਰਨਗੀਆਂ। ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਕੀਤਾ ਕਿ ਜੋ ਫੈਸਲਾ ਉਹ ਕਰਨ ਅਸੀਂ ਤਾਂ ਉਹਨਾਂ ਦਾ ਸਾਥ ਦੇਣਾ, ਸਹਿਯੋਗ ਦੇਣਾ। ਜੇ ਗੱਲਬਾਤ ਰਾਹੀਂ ਕੋਈ ਹੱਲ ਨਿਕਲਦਾ ਹੋਵੇ, ਗੱਲਬਾਤ ਰਾਹੀਂ ਜਿਹੜੇ ਸਵਾਲ ਖੜ੍ਹੇ ਹੋਏ ਨੇ, ਸ਼ੰਕੇ ਖੜ੍ਹੇ ਹੋਏ ਨੇ, ਵਿਵਾਦ ਖੜ੍ਹੇ ਹੋਏ ਨੇ, ਉਹ ਹੱਲ ਹੁੰਦੇ ਹੋਣ ਤਾਂ ਕੁਦਰਤੀ ਤੌਰ 'ਤੇ ਉਹ ਹੱਲ ਹੋਣੇ ਚਾਹੀਦੇ ਨੇ। ਪਰ ਜੇ ਕਿਸਾਨਾਂ ਦੀ ਇਹਦੇ ਨਾਲ ਤਸੱਲੀ ਨਾ ਹੋਵੇ, ਕਿਸਾਨਾਂ ਨੂੰ ਸ਼ੰਕੇ ਹੋਣ, ਤਾਂ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੇ ਨਾਲ ਖੜ੍ਹੇ। ਕੇਂਦਰੀ ਮੰਤਰੀ ਪਿੱਛੇ ਪੁਰੀ ਨੇ ਚੰਡੀਗੜ੍ਹ BJP ਦਾ ਉੱਤਰ ਬਿਆਨ ਦਿੱਤਾ ਸੀ, ਅਸੀਂ 117 ਸੀਟਾਂ ਦੇ ਪੰਜਾਬ 'ਚ ਲੜਨ, ਲੱਗਦਾ ਵੀ 117 ਸੀਟਾਂ ਲੜਨਗੀਆਂ? ਦੇਖੋ ਪੁਰੀ ਸਾਹਿਬ ਤਾਂ ਚਾਹੇ 130 ਕਹਿੰਦੇ ਨੇ, ਜਿੰਨੇ ਮਰਜ਼ੀ ਸੀਟਾਂ 'ਤੇ ਲੜਨਾ, ਇਹ ਉਹਨਾਂ ਦਾ ਆਪਦਾ ਪ੍ਰੈਰੋਗੇਟਿਵ ਆ। ਅਤੇ ਹੁਣ ਕਿਉਂਕਿ ਸਾਡੀ ਭਾਈਵਾਲੀ ਜਿਹੜੀ ਹੈ ਉਹ ਹੈ ਨਹੀਂ, ਹੁਣ ਕੁਦਰਤੀ ਤੌਰ 'ਤੇ ਉਹਨਾਂ ਨੇ 117 ਸੀਟਾਂ 'ਤੇ ਹੀ ਚੋਣ ਲੜਨੀ ਆ। ਪਰ ਹਰਦੀਪ ਪੁਰੀ ਜੀ ਨੇ ਜਿਹੜਾ ਇਹ ਕਿਸਾਨ ਸੰਘਰਸ਼ 'ਤੇ ਕਮੈਂਟ ਕੀਤਾ, ਇਹਨੂੰ ਹੁਲੀਗਰੀਜ਼ਮ ਕਿਹਾ, ਗੁੰਡਾਗਰਦੀ ਕਿਹਾ, ਇਹ ਨਹੀਂ ਸੀ ਕਹਿਣਾ ਚਾਹੀਦਾ ਇੱਕ ਕੇਂਦਰ ਦੇ ਵਜ਼ੀਰ ਵੱਲੋਂ ਇਸ ਤਰ੍ਹਾਂ ਦੀ ਭਾਸ਼ਾ। ਉਹ ਵੀ ਸੰਘਰਸ਼ ਕਰ ਰਹੇ ਲੋਕਾਂ ਲਈ, ਜਿਹੜੇ ਘਰ ਬਾਰ ਛੱਡ ਕੇ ਸੜਕਾਂ 'ਤੇ ਉਤਰੇ ਹੋਏ ਲੋਕ ਨੇ, ਉਹਨਾਂ ਲਈ ਕੋਈ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਨੀ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ। ਗੱਠਜੋੜ ਜੇ ਟੁੱਟਣ ਦਾ ਫਰਕ ਤਾਂ ਤੁਹਾਨੂੰ ਵੀ ਪਏਗਾ, ਤੁਸੀਂ ਮੰਨ ਜਾਓ? ਦੇਖੋ ਗੱਠਜੋੜ ਬਣਦੇ ਰਹਿੰਦੇ ਆ, ਟੁੱਟਦੇ ਰਹਿੰਦੇ ਆ, ਇੱਕ ਨਾਲ ਦੋਸਤੀ, ਦੂਜੇ ਨਾਲ ਫਿਰ ਵਿਰੋਧ, ਜਿਹਦੇ ਨਾਲ ਪਹਿਲਾਂ ਵਿਰੋਧ ਹੋਇਆ ਦੋਸਤੀ, ਰਾਜਨੀਤੀ 'ਚ ਇਸ ਤਰ੍ਹਾਂ ਚੱਲਦੇ ਰਹਿੰਦੇ ਆ, ਇੱਕ ਚਲਿਆ ਜਾਂਦਾ ਦੂਜਾ ਆ ਜਾਂਦਾ। ਤੁਹਾਨੂੰ ਲੱਗਦਾ ਦੁਬਾਰੇ ਕਿਸੇ ਨਾ ਕਿਸੇ ਮੋੜ 'ਤੇ ਦੁਬਾਰੇ ਗੱਠਜੋੜ ਜੋੜ ਸਕਦਾ? ਦੇਖੋ ਅਜੇ ਤਾਂ ਜਿੱਥੇ ਤੱਕ ਤਾਂ 2022 ਦੀਆਂ ਚੋਣਾਂ ਨੇ ਬੜਾ ਦੂਰ ਆ, ਹਜੇ ਤਾਂ ਦਿੱਲੀ ਦੂਰ ਆ। ਹਜੇ ਤਾਂ ਸਭ ਤੋਂ ਪਹਿਲਾਂ ਸਾਡਾ ਨਿਸ਼ਾਨਾ ਹੈ ਕਿਸਾਨ ਮਾਰੂ ਨੀਤੀਆਂ ਜਿਹੜੀਆਂ ਨੇ, ਕਿਸਾਨ ਮਾਰੂ ਕਾਨੂੰਨ ਜਿਹੜੇ ਬਣੇ ਨੇ, ਇਹਨਾਂ ਨੂੰ ਰੱਦ ਕਰਾਉਣਾ। ਅਜੇ ਤਾਂ ਅਸੀਂ ਕਿਸਾਨਾਂ ਦੇ ਸੰਘਰਸ਼ ਨੂੰ ਹੋਰ ਤਕੜਾ ਮਜ਼ਬੂਤ ਕਰਕੇ ਦੇਸ਼ ਵਿਆਪੀ ਮੁਹਿੰਮ ਜਿਹੜੀ ਆ ਸੂਬਿਆਂ ਨੂੰ ਵੱਧ ਅਧਿਕਾਰ ਦੇਣ ਦੀ, ਸੂਬਿਆਂ ਦੇ ਅਧਿਕਾਰ ਖੇਤਰ ਵਿੱਚ ਕੇਂਦਰ ਦੀ ਦਖਲਅੰਦਾਜ਼ੀ ਰੋਕਣ ਦੀ, ਹਕੀਕੀ ਰੂਪ ਵਿੱਚ ਦੇਸ਼ 'ਚ ਫੈਡਰਲ ਢਾਂਚਾ ਉਸਾਰਨ ਦੀ, ਉਹਨੂੰ ਵੀ ਲਾਭਬੰਦ ਕਰਨ ਦੇ ਵਿੱਚ ਕੋਸ਼ਿਸ਼ ਕਰ ਰਹੇ ਹਾਂ। ਹਮਖਿਆਲ ਪਾਰਟੀਆਂ ਨਾਲ ਵੀ, ਦੂਜੇ ਲੋਕਾਂ ਨਾਲ ਵੀ, ਪਾਰਟੀਆਂ ਨਾਲ ਵੀ ਰਾਬਤਾ ਕਾਇਮ ਕਰਨ ਲਈ ਕੱਲ੍ਹ ਅਸੀਂ ਹਰਿਆਣੇ ਗਏ ਸੀ, ਜਿਹੜਾ 2400 ਚਬੂਤਰਾ ਹੈ ਮੁਹਿੰਮ ਦਾ, ਉੱਥੇ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਨਾਲ ਗੱਲ ਹੋਈ ਆ। ਉੱਤਰ ਪ੍ਰਦੇਸ਼ ਦੀਆਂ ਕਿਸਾਨ ਜਥੇਬੰਦੀਆਂ ਨਾਲ ਅਗਲੇ ਹਫ਼ਤੇ ਅਸੀਂ ਗੱਲ ਕਰਨ ਜਾ ਰਹੇ ਹਾਂ, ਦਿੱਲੀ ਦੇ ਵਿੱਚ ਕਰਨ ਜਾ ਰਹੇ ਹਾਂ। ਪੰਜਾਬ ਦੇ ਵਿੱਚ ਵੀ ਜਿਹੜੀਆਂ ਕਿਸਾਨ ਸੰਘਰਸ਼ ਜਥੇਬੰਦੀਆਂ ਨੇ, ਉਹਨਾਂ ਨਾਲ ਵੀ ਅਸੀਂ ਕੋਆਰਡੀਨੇਟ ਕਰਕੇ ਉਹਨਾਂ ਨੂੰ ਕਿੰਨਾ ਸਹਿਯੋਗ, ਕਿਵੇਂ ਸਹਿਯੋਗ ਅਸੀਂ ਦੇ ਸਕਦੇ ਹਾਂ, ਉਹ ਵੀ ਅਸੀਂ ਪੂਰਾ ਦੇਵਾਂਗੇ। ਹਰਿਆਣਾ 'ਚ ਪੈਡੀ ਦੀ ਜਿਹੜੀ ਹੈਗੀ ਖਰੀਦ ਨਹੀਂ ਹੋ ਰਹੀ, ਉੱਥੇ ਜਿਹੜੇ MLA ਨੇ ਵਿਧਾਨ ਸਭਾ ਬਾਹਰ ਧਰਨਾ ਲਾਤਾ ਆਪਦੀ ਸਰਕਾਰ ਦੇ BJP। ਦੇਖੋ ਗੱਲ ਇਹ ਵੀ ਹਰਿਆਣੇ ਵਿੱਚ ਝੋਨੇ ਦੀ ਖਰੀਦ ਦਾ ਬਹੁਤ ਮਾੜਾ ਹਾਲ ਆ, ਵੈਸੇ ਤਾਂ ਪੰਜਾਬ ਵਿੱਚ ਵੀ ਝੋਨੇ ਦੀ ਖਰੀਦ ਠੀਕ ਨਹੀਂ ਹੋ ਰਹੀ, ਬਲਕਿ ਕੱਟ ਲਾਇਆ ਜਾ ਰਿਹਾ। ਪੰਜਾਬ ਸਰਕਾਰ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ, ਪਹਿਲਾਂ ਤਾਂ ਕਰੋਨਾ ਦੇ ਪੀੜਤ ਨੇ ਕਿਸਾਨ, ਫਿਰ ਖੇਤੀ ਸੰਬੰਧੀ ਬਣੇ ਕਾਨੂੰਨਾਂ ਦੇ ਪੀੜਤ ਨੇ, ਅਤੇ ਹੁਣ ਆ ਜਿਹੜਾ ਝੋਨੇ 'ਤੇ ਖਰੀਦ 'ਤੇ ਕੱਟ ਲੱਗਿਆ, ਇਹਦਾ ਪੀੜ ਝੱਲਣੀ ਪੈ ਰਹੀ ਆ ਕਿਸਾਨ ਨੂੰ। ਅਤੇ ਪੰਜਾਬ ਸਰਕਾਰ ਨੂੰ ਮੈਂ ਜ਼ਰੂਰ ਕਹਾਂਗਾ ਕਿ ਜਿਹੜੇ ਕੱਟ ਕਿਸਾਨਾਂ 'ਤੇ ਲੱਗ ਰਿਹਾ, ਇਹ ਜ਼ਰੂਰ ਇਹਨੂੰ ਰੋਕਣ ਦੀ ਕੋਸ਼ਿਸ਼ ਕਰਨ, ਅਤੇ ਪਰਾਲੀ ਸਾੜਨ 'ਤੇ ਜਿਹੜੇ ਕੇਸ ਬਣਾਏ ਜਾ ਰਹੇ ਆ ਉਹ ਵੀ ਰੋਕੇ ਜਾਣ, ਬਲਕਿ ਕੋਈ ਕੰਪਨਸੇਟ ਕੀਤਾ ਜਾਵੇ ਕਿਸਾਨ ਨੂੰ ਇਸ ਸੰਬੰਧੀ। ਕੈਪਟਨ ਅਮਰਿੰਦਰ ਨੇ ਕਿਸਾਨਾਂ ਨੂੰ ਅਪੀਲ ਕੀਤਾ ਕਿ ਉਹ ਰੇਲ ਟਰੈਕਾਂ ਤੋਂ ਉੱਠ ਜਾਣ, ਕਿਉਂਕਿ ਪੰਜਾਬ 'ਚ ਕੋਲੇ ਦੀ ਬਹੁਤ ਕਮੀ ਹੋਊਗੀ, ਕਿਸ ਤਰ੍ਹਾਂ ਦੇਖਦੇ ਹੋ? ਦੇਖੋ ਕੁਦਰਤੀ ਤੌਰ 'ਤੇ ਹੈ ਵੀ ਜਦੋਂ ਰੇਲ ਟਰੈਕ 'ਤੇ ਰੇਲਾਂ ਬੰਦ ਹੋਣ ਕਰਕੇ ਪਾਵਰ ਪਲਾਂਟ ਤਾਂ ਬੰਦ ਹੋਣਗੇ, ਖਾਦ ਖੇਤੀ ਫਸਲ ਆ ਗਈ, ਖਾਦ ਦੀ ਵੀ ਸ਼ੋਰਟੇਜ ਆਏਗੀ, ਕਈ ਦਿੱਕਤਾਂ ਤਾਂ ਆਉਣਗੀਆਂ। ਇਹ ਹੁਣ ਕਿਸਾਨ ਜਥੇਬੰਦੀਆਂ ਨੇ ਫੈਸਲਾ ਕਰਨਾ ਕਿ ਇਸ ਸਾਰੀ ਸਥਿਤੀ ਦੇ ਵਿੱਚ ਉਹ ਕਿਵੇਂ ਉਹ ਫੈਸਲਾ ਲੈਂਦੇ ਨੇ।
ਸਾਡਾ ਇਹ ਫੈਸਲਾ ਹੈ ਕਿ ਕਿਸਾਨ ਜਥੇਬੰਦੀਆਂ ਜਿਹੜਾ ਫੈਸਲਾ ਲੈਣਗੀਆਂ ਅਕਾਲੀ ਦਲ ਉਹਦਾ ਸਾਥ ਦੇਗਾ।